प्रोटीन सलाद उस वालों सेल किया जाता, वक् वक् सब्जियां पा के ते होर ड्राई फ्रूट पा के उस वालों तैयार किया जाता। अपनी किस्म के विच नवेकला उसका कहना है कि इसनों खा के जी तारा सिंह जिनी जी ताकत आ जाती है। सर मैं हो जाए हफ्ता हो गया भाजी गुआंदे, मैं जिम तो बाद डेली इन्हों को आन के ये डाइट लेना जी। भाजी प्रोटीन ही है जी, ये बेनीफिट या कोई नुकसान तो है नहीं है जी, बहुत ही वधिया डाइट लगी मैनू। ये भाजी फस्ट टाइम मेरे जिम लै गए थे, ये जिम ही लै गए इन्होंने मैं खवाई, फिर इन्होंने मैं रोज़ स्पैशल इतने लैके आना भी भाजी वो आप चली उतों जिम तो बाद इतने आने सदे भाजी। सैलड तो चलो है ही है, बल्कि जिम वाले बंद वास्ते तो लाइव प्रोटीन है असल मेडिसन भी हैगी है सर। जिदा मान लो कोई बंदा बीमारी तो उठा या मान लो ओपरेट दिया ओपरेट हो मान लो उन्होंने दसिया भी कोई हैवी चीज़ या हैल्थी नहीं कोई यह जी चीज़ खानी वो वास्ते भाई सुपर फूड है मान लो ये कोई डैड फूड वगैरह की कोई चीज़ नहीं। भाई डैड फूड का मतलब यह होंगे भी इंसान से बनाई हुई चीज़ जो कुदरत का पैदा होया जमीन के निकला 18 to 20+ तरह दटमां होंगे भाई वो सारा मिक्सर करके सारा आप मतलब कि करते हैं। ऑरगैनिक सलाद अगर किसी को पसंद है ऑरगैनिक सिस्टम ऑरगैनिक स्टाइल के नाल तो सर मेरे को आए जी सदके सर मैं फुल गरंटी ये भी चीज़ की देवगा भी 40 दिन बंदा खा ले जिहड़ा बंदा नॉर्मल कहता भी मेरी बॉडी वीकनेस है या जान नहीं है वह बंदा गली जिम वाले बंद मैं कह रहा नॉर्मल बंदा रूटीन वाला भी सर इन खा सकता तो अपनी बॉडी कभी उन्होंने यही लगेगा भी मैं वीक हाँ। जिहड़ा बंदा कहता भी मैंने सब्जियां पसंद नहीं है वो सर हर एक चीज़ आएगी मान लो भी वैजीटेबल भी आएगी। असल सर यगी जे कोई बाहर का बंदा आता तो वो वास्ते फॉरन डिश हैगी जे इतों के बंदे वास्ते दारा सिंह गामा पहलवानी वाली खुराक जे। रोजाना स्पोक्समैन के नाल जुड़े तुसी तो मैं हाँ सरवण इस वक्त मौजूद अमृतसर के मशहूर लारेंस रोड के उपर और अज तुहाडी मुलाकात एक अजिहे नौजवान दे नाल करावांगे जिसने एक नवी जिहड़ी है वह खोज की है और बिल्कुल इत्थे एक हैल्थ क्लब के बाहर जिहड़ी है उस वलों एक रेहड़ी लगाई जाती है जिस दे उपर प्रोटीन सलाद उस वलों सेल किया जाता वक् वक् सब्जियां पा के ते होर ड्राई फ्रूट पा के उस वलों तैयार किया जाता। अपनी किस्म के विच इक नवेकला उसका कहना है कि इसनों खा के जिहड़ी है दारा सिंह जिनी जिहड़ी है वह ताकत आ जाती है। गलबात भी करांगे तस्वीरां जिहड़ियां पहलों तुहाडे नाल साझियां कर लें कि लारेंस रोड के उपर इस वक्त इस नौजवान वालों जी एक रेहड़ी लगाई गई है मिक्स फ्रूट ते मिक्स वैजीटेबल का सलाद जिहड़ा वो इतने सेल किया जाता है। कुछ नौजवान मौजूद ने उन्होंने नाल भी गलबात करांगे पर पहलां तस्वीर तो सानू दिखा रहे हैं कि किस तरह के नाल जिहड़ी है पहलां सब्जियां की जिहड़ी है वह कटिंग की जाती है उस तो बाद फिर फ्रूट जिहड़ा मिक्स करके विच सैलड जिहड़ा वो तैयार किया जाता। कुछ नौजवान मौजूद ने गलबात कर लें वीर जी की नाम जी राजविंदर सिंह। राजविंदर जी किन्नी देर दे आ रहे हो? सर मैं हो जाए जी हफ्ता हो गया भाजी गुआंदे नूं, मैं जिम तो बाद डेली इन्हों को आन के ये डाइट लेना जी। हाँ जी बेनीफिट की है इस डाइट का? भाजी प्रोटीन ही है जी, ये बेनीफिट या कोई नुकसान तो है नहीं है जी, बहुत ही वधिया डाइट लगी मैं। ये भाजी फस्ट टाइम मेरे जिम लै गए थे, ये जिम ही लै गए इन्होंने मैं खवाई, फिर इन्होंने मैं रोज़ स्पैशल इतने लैके आना भी भाजी वो आप चली उतों जिम तो बाद इतने आने सदे भाजी को अपनी जो भी जिम वाली डाइट लै के प्रोटीन वगैरह फिर भाजी को आने बहुत ही वधिया। मैं होर भी नौजवानों अमृतसर जिहड़े भी हैगे आ इहदे लागे चागे लांसोड़े सारे नूं इहो सलाह दूंगा कि भाजी कोल आओ बहुत ही वधिया मतलब वाजिब रेट ते प्रोटीन ही प्रोटीन। देखिया तुसीं जिम की गल की जिम के कई तरह के प्रोटीन जिहड़े आ सेल किए जाते हैं और नौजवान जिहड़े उन्हां वल आकर्षित होंदे कई इंजैक्शन जिहड़े आउंदे ने उह किन्ने क हार्मफुल ने जिहड़े आ बॉडी वास्ते? सर वेखो मैं तो एक नैचुरल प्रोटीन लैंदा आ जी ते इंजैक्शन बारे मैनूं कोई ज़्यादा नॉलेज नहीं हैगी, मैं एक्चुअली बस फिट रहना हुंदा है स्लिम रहना हुंदा है उहदे करके मैं जिम जाना है। मैं एक सिर्फ प्रोटीन लैंदा जां ओमेगा 3 लैंदा उस तो इलावा मैं कुछ नहीं लैंदा जी। बाकी जो नॉर्मल डाइट हैगी है एग वगैरह चिकन खा लैंदे हैं बस जी उस तो इलावा मैं कुछ नहीं लैंदा जी ते इंजैक्शन बारे मैनूं ज़्यादा नॉलेज नहीं हैगी जी। हाँ जी तुसीं सुणिया कि किस तरह के नाल जिहड़ा ओह एक चीज़ जिहड़ी है वह सेल जिहड़ी की जाती है इत्थे प्रोटीन जिहड़ा पूरी तरह नाल सेल कीता वैजीटेबल्स ने ते कुछ जिहड़ियां ने वह विच फ्रूट जिहड़े आ वह मिक्स किए जाते हैं। इस नौजवान के नाल भी गलबात करते हैं जिस वेले सारा तैयार किया जाता पर इत्थे मैं सब तो पहले दस देवां कि जिवें पंजाब या खासकर अमृतसर के बहुतांत गिनती नौजवान जिहड़े ने वह लगातार नशियां वल वध रहे लगातार जिहड़ियां चिट्टे दे टीके लाउंदियां दी वीडियो वायरल हो रही ने। अजिहे नौजवानों नूं अपील है कि अजिही जगह पर आ के तुसीं जिहड़ा अपनी डाइट वल ध्यान दो तो अपनी सेहत जिहड़ी उसका ख्याल रखो क्योंकि आने वाले समय के पंजाब नूं तुहाडी जिहड़ी आ बहुत ज़्यादा लोड़ है। वीर जी नाम दस दो अपना। हाँ जी सर मेरा नाम सर प्रिंस जी जी। हाँ जी सर तो सर अपना एड्रैस पा जाता जी मेन लारेंस रोड आ जाता जी तो बाकी सर जे मान लो कि दुकाना वाले अगे तो दंग दंग दुंग भी करन अगे पिछे करना भी हो लोकेशन सर अपनी आई भाई वीर सिंह हाल काफ़ी फेमस है सर लारेंस रोड का ए सर बैक साइड पै जाता उन्हों का तो जे मान लो चेंज वगैरह किया भी या तो इधर बैक साइड वाली साइड तो होवेंगे या फिर भाई फ्रंट वाली साइड हाँ जी उधर जी। तो बाकी सर मैं एक चीज़ होर तुम्हें कहनी चाहवाँगा भी ये मान लो भी असल सैलड तो चलो है ही है बल्कि जिम वाले बंद वास्ते तो लाइव प्रोटीन है असल मेडिसन भी हैगी है सर जिदा मान लो कोई बंदा
ਬਿਮਾਰੀ ਤੋਂ ਉੱਠਿਆ ਜਾਂ ਮੰਨ ਲਓ ਓਪਰੇਟ ਦਾ ਓਪਰੇਟ ਹੋਇਆ ਜਾਂ ਮੰਨ ਲਓ ਉਹਨੂੰ ਦੱਸਿਆ ਵੀ ਕੋਈ ਹੈਵੀ ਚੀਜ਼ ਜਾਂ ਹੈਲਥੀ ਨਹੀਂ ਕੋਈ ਉਹੋ ਜਿਹੀ ਚੀਜ਼ ਖਾਣੀ ਉਹਦੇ ਵਾਸਤੇ ਭਾਈ ਇਹ ਸੁਪਰ ਫੂਡ ਹੈਗਾ ਜੀ ਮੰਨ ਲਓ ਇਹਦਾ ਜਾਂ ਕੋਈ ਬੰਦਾ ਬਾਹਰੋਂ ਕੋਈ ਟੂਰਿਸਟ ਵਗੈਰਾ ਆਉਂਦਾ ਜਾਂ ਮੰਨ ਲਓ ਕੋਈ ਬਾਹਰੋਂ ਕੋਈ ਟੂਰ ਤੋਂ ਆਉਂਦਾ ਬੰਦਾ ਜਾਂ ਕਿਸੇ ਵੇਲੇ ਉਹਦਾ ਸਿਸਟਮ ਹੁੰਦਾ ਵੀ ਬਾਹਰ ਦਾ ਖਾ ਕੇ ਸਿਸਟਮ ਆਉਂਦਾ ਤਾਂ ਬੋਡੀ ਦਾ ਸਿਸਟਮ ਵੀ ਚੇਂਜ ਹੋਇਆ ਹੁੰਦਾ ਅਤੇ ਉਹਨਾਂ ਦਾ ਇੱਥੋਂ ਦਾ ਖਾਣ ਪਾਣ ਦਾ ਥੋੜ੍ਹਾ ਜਿਹਾ ਸਿਸਟਮ ਜਿੱਦਾਂ ਮੰਨ ਲਓ ਕਈਆਂ ਦਾ ਖਾਣ ਪਾਣ ਕਰਕੇ ਵੀ ਸਿਹਤ ਖਰਾਬ ਹੁੰਦੀ ਅਤੇ ਉਹਨਾਂ ਵਾਸਤੇ ਇਸਦਾ ਬੈਸਟ ਵਾਲੀ ਭਾਈ ਡਾਇਟ ਹੈਗੀ ਹੈ ਜਿਹੜੀ ਵੀ ਪਹਿਲੇ ਸੈਲਡ ਤੋਂ ਮਤਲਬ ਕਿ ਕੰਮ ਸ਼ੁਰੂ ਕਰੋ ਨਾਲੇ ਭਾਈ ਸਭ ਤੋਂ ਮੇਨ ਚੀਜ਼ ਤੁਹਾਨੂੰ ਮੈਂ ਕਹਿਣਾ ਚਾਹਾਂਗਾ ਵੀ ਇਹਦਾ ਟਾਈਮ ਕੋਈ ਨਹੀਂ ਹੈਗਾ ਜੇ ਮੰਨ ਲਓ ਮੋਰਨਿੰਗ 5 ਵਜੇ ਤੋਂ 6 ਵਜੇ ਤੋਂ ਵੀ ਤੁਸੀਂ ਖਾ ਸਕਦੇ ਜੇ ਰਾਤੀ 11 ਵਜੇ ਤੱਕ ਵੀ ਅਤੇ ਅਸਲ ਦੇ ਵਿੱਚ ਭਾਈ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹਾਂਗਾ ਵੀ ਇਹਦੇ ਵਿੱਚ ਕੋਈ ਡੈੱਡ ਫੂਡ ਵਗੈਰਾ ਕੋਈ ਚੀਜ਼ ਨਹੀਂ ਭਾਈ ਡੈੱਡ ਫੂਡ ਦਾ ਮਤਲਬ ਇਹ ਹੁੰਦਾ ਵੀ ਜਿਹੜੇ ਇਨਸਾਨ ਦੇ ਬਣਾਈ ਹੋਈ ਚੀਜ਼ ਜੋ ਕੁਦਰਤ ਦਾ ਪੈਦਾ ਹੋਇਆ ਜ਼ਮੀਨ ਦੇ ਵਿੱਚੋਂ ਨਿਕਲਿਆ 18 ਤੋਂ 20+ ਤਰ੍ਹਾਂ ਦੀਆਂ ਐਟਮਾਂ ਹੁੰਦੀਆਂ ਭਾਈ ਉਹ ਸਾਰਾ ਮਿਕਸਰ ਕਰਕੇ ਅਤੇ ਸਾਰਾ ਆਪਾਂ ਮਤਲਬ ਕਿ ਕਰ ਲਿਆ ਜਾਏਗਾ। ਪ੍ਰਿੰਸ ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਲਾਰੈਂਸ ਰੋਡ ਦੇ ਉੱਪਰ ਜਿਹੜਾ ਇਸ ਤਰ੍ਹਾਂ ਦਾ ਪ੍ਰੋਟੀਨ ਸੈਲਡ ਸੇਲ ਕਰਦੇ ਹੋ? ਹਾਂਜੀ ਸਰ, ਵੈਸੇ ਸਰ ਉਸ ਤਰ੍ਹਾਂ 3 ਸਾਲ ਹੋ ਗਏ ਵੈਜੀਟੇਬਲ ਦਾ ਕੰਮ ਕਰਦੇ ਇੰਪੋਰਟਡ ਦਾ, ਪਰ ਸੈਲਡ ਦਾ ਕੰਮ ਸਰ ਅਜੇ 2-3 ਮਹੀਨੇ ਹੀ ਹੋਏ ਸ਼ੁਰੂ ਕੀਤੇ ਨੇ ਸਰ। ਬਾਕੀ ਬਹੁਤ ਵਧੀਆ ਰਿਸਪੋਂਸ ਮਤਲਬ ਕਿ ਜਨਤਾ ਦਾ ਵੀ ਮਿਲਿਆ ਸਰ, ਗੁਰੂ ਰਾਮਦਾਸ ਦੀ ਬੜੀ ਕਿਰਪਾ, ਬਾਕੀ ਤੁਹਾਡੇ ਵਰਗੇ ਭਰਾਵਾਂ ਦਾ ਵੀ ਬਹੁਤ ਵਧੀਆ ਸਾਥ ਮਿਲ ਰਿਹਾ ਸਰ ਜਿਹੜਾ, ਜਿਹਦੇ ਕਰਕੇ ਵੀ ਬਹੁਤ ਸਰ ਮੇਨ ਚੀਜ਼ 'ਤੇ ਮੈਂ ਇਹੀ ਕਹਿਣਾ ਚਾਹਾਂਗਾ ਵੀ ਪੰਜਾਬੀ ਇੱਕ ਪੰਜਾਬੀ 'ਚ ਕਹਿ ਲਓ ਹਿੰਦੀ 'ਚ ਕਹਾਵਤ ਇੱਕ ਇਹੀ ਆਉਂਦੀ ਵੀ ਬੰਦਰ ਕਿਆ ਜਾਣੀ ਅਦਗਰ ਕਾ ਸਵਾਲ, ਵੀ ਜਿਹੜੇ ਬੰਦੇ ਨੂੰ ਸਰ ਡਾਇਟ ਦਾ ਪਤਾ ਜਾਂ ਖੁਰਾਕ ਦਾ ਪਤਾ ਉਹ ਦੂਰੋਂ ਚੱਲ ਕੇ ਵੀ ਆਜੇਗਾ ਵੀ ਨਹੀਂ ਚੀਜ਼ ਵਧੀਆ ਜਿਹੜਾ ਸਰ। ਅਤੇ ਦੂਜੀ ਗੱਲ ਸਰ ਇਹ ਚੀਜ਼ ਹੈਗੀ ਆ ਵੀ ਇਹਦੇ ਵਿੱਚ ਕੋਈ ਸਿਸਟਮ ਕੋਈ ਮਿਊਨੀ ਸੋਸ ਵਗੈਰਾ ਕੋਈ ਇਸੇ ਚੀਜ਼ ਮਤਲਬ ਕਿ ਸਵਾਦ ਦੀ ਵਾਲੀ ਕੋਈ ਚੀਜ਼ ਇਹੋ ਜਿਹੀ ਐਡ ਨਹੀਂ ਕੀਤੀ, ਸਵਾਦ ਯਾਨੀ ਕਿ ਨੋਰਮਲ ਹੋਏਗਾ ਔਰਗੈਨਿਕ ਸਿਸਟਮ ਜਿਤਨਾ ਮੰਨ ਲਓ ਔਰਗੈਨਿਕ ਸਲਾਦ ਅਗਰ ਕਿਸੇ ਨੂੰ ਪਸੰਦ ਹੈ ਔਰਗੈਨਿਕ ਸਿਸਟਮ ਔਰਗੈਨਿਕ ਸਟਾਈਲ ਦੇ ਨਾਲ ਤਾਂ ਉਹ ਸਰ ਮੇਰੇ ਕੋਲ ਆਵੇ ਜੀ ਸਦਕੇ ਸਰ, ਮੈਂ ਇਹਦੀ ਫੁੱਲ ਗਰੰਟੀ ਇਹ ਵੀ ਚੀਜ਼ ਦੀ ਦੇਵਾਂਗਾ ਵੀ 40 ਦਿਨ ਇਹ ਬੰਦਾ ਖਾ ਲਏ। ਜਿਹੜਾ ਬੰਦਾ ਨੋਰਮਲ ਕਹਿੰਦਾ ਵੀ ਮੇਰੀ ਬੋਡੀ 'ਚ ਵੀਕਨੈਸ ਹੈ ਜਾਂ ਜਾਣ ਨਹੀਂ ਆ, ਉਹ ਬੰਦਾ ਗੱਲੀ ਜਿਮ ਵਾਲੇ ਬੰਦਿਆਂ ਦੀ ਨਹੀਂ ਮੈਂ ਕਹਿ ਰਿਹਾ, ਨੋਰਮਲ ਬੰਦਾ ਰੂਟੀਨ ਵਾਲਾ ਵੀ ਸਰ ਇਹਨੂੰ ਖਾ ਸਕਦਾ ਅਤੇ ਆਪਣੀ ਬੋਡੀ 'ਚ ਕਦੀ ਉਹਨੂੰ ਇਹ ਨਹੀਂ ਲੱਗੇਗਾ ਵੀ ਮੈਂ ਵੀਕ ਹਾਂ ਜਾਂ ਕਮਜ਼ੋਰ ਹਾਂ ਜਾਂ ਕਿਸ ਤਰ੍ਹਾਂ ਵੀ ਸਰ, ਕਿ ਮੇਰੀ ਫੁੱਲ ਗਰੰਟੀ ਸਰ ਜਿਹੜਾ ਜੀ ਦਾਰਾ ਸਿੰਘ ਬਣਾ ਦਿਓ। ਮੈਂ ਕਿਹਾ ਸਰ ਫੁੱਲ ਬੜਾ ਫੁੱਲ, ਇੱਕ ਤਾਂ ਦਾਰਾ ਸਿੰਘ ਹੁੰਦਾ ਗੱਲਾਂ ਵਾਲਾ ਭਾਈ, ਆਪਾਂ ਖਵਾ ਕੇ ਦਾਰਾ ਸਿੰਘ ਬਣਾਉਣਾ ਵੀ ਮੰਨ ਲਓ, ਇੱਕ ਤਾਂ ਐਕਸਰਸਾਈਜ਼ ਵਾਲਾ ਦਾਰਾ ਸਿੰਘ ਹੁੰਦਾ ਉਹ ਵਾਲਾ ਨਹੀਂ ਸਰ ਜਿਹੜਾ, ਇਹ ਸਮਝ ਲਓ ਖੁਰਾਕ ਹੀ ਆ ਭਾਈ ਜਿਹੜਾ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਸੁਣਿਆ ਕਿ ਪ੍ਰਿੰਸ ਦੇ ਨਾਲ ਗੱਲਬਾਤ ਕੀਤੀ ਔਰ ਪ੍ਰਿੰਸ ਦਾ ਕਹਿਣਾ ਹੈ ਕਿ ਜਿਵੇਂ ਇਸ ਦੇ ਵਿੱਚ ਕੋਈ ਕੈਮੀਕਲ ਹਾਰਮਫੁਲ ਕੈਮੀਕਲ ਜਿਹੜਾ ਉਹ ਨਹੀਂ ਵਰਤਿਆ ਜਾਂਦਾ, ਨਾ ਕੋਈ ਮਿਊਨੀ ਨਾ ਕੋਈ ਸੌਸ ਜਿਹੜੀ ਵਰਤੀ ਜਾਂਦੀ ਹੈ। ਅੱਛਾ ਪ੍ਰਿੰਸ ਜੀ ਦੱਸ ਦਿਓ ਕਿਹੜੀ ਕਿਹੜੀ ਸਬਜ਼ੀ ਦਾ ਕਿਹੜਾ ਕਿਹੜਾ ਫਰੂਟ ਇਹਦੇ ਵਿੱਚ ਪਾਇਆ ਜਾਂਦਾ? ਸਰ ਸਬਜ਼ੀਆਂ ਇਹਦੇ ਵਿੱਚ ਜਿਵੇਂ ਮੰਨ ਲਓ ਇੰਪੋਰਟਡ ਵੈਜੀਟੇਬਲ ਜਿਹੜੀਆਂ ਹੁੰਦੀਆਂ ਮਾਰਕੀਟ 'ਚ, ਜਿਵੇਂ ਮੰਨ ਲਓ ਵੀ ਬਹੁਤ ਘੱਟ ਮਿਲਦੀਆਂ, ਰੈੱਡ ਯੈਲੋ ਕੈਪਸੀਕਮ ਕਹਿ ਲਓ, ਬਰੋਕਲੀ ਕਹੋ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਸਕਦਾ ਸਰ ਜਿਹੜਾ ਵੀ ਇਹ ਸਰ ਆਪਣੀ ਬਰੋਕਲੀ ਹੁੰਦੀ ਜੇ ਬਰੋਕਲੀ ਸਰ ਤੁਸੀਂ ਕੈਮਰੇ 'ਚ ਦਿਖਾ ਸਕਦੇ ਬੋਇਲ ਹੁੰਦੀ ਬਰੋਕਲੀ, ਬਹੁਤ ਵਧੀਆ ਚੀਜ਼ ਸਰ। ਅੱਜ ਦੀ ਡੇਟ ਦੇ ਵਿੱਚ ਸਰ ਬਰੋਕਲੀ ਦਾ ਰੇਟ ਮਾਰਕੀਟ ਦੇ ਵਿੱਚ 500 ਤੋਂ 600 ਰੁਪਏ ਕਿਲੋ ਚੱਲ ਰਿਹਾ ਸਰ ਜਿਹੜਾ, ਇੱਕ ਜਿਵੇਂ ਕਿ ਸਰ ਤੁਹਾਨੂੰ ਰੈੱਡ ਯੈਲੋ ਦੀ ਦਿਖਾ ਸਕਦਾ ਸਰ ਜਿਹੜਾ ਜੀ। ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਹਰੀਆਂ ਸਬਜ਼ੀ, ਰੈੱਡ ਯੈਲੋ ਕੈਪਸੀਕਮ ਹੁੰਦੀ ਮਾਰਕੀਟ ਦੇ ਵਿੱਚ ਇਹ ਵੀ ਬਹੁਤ ਘੱਟ ਮਿਲਦੀ ਹੈ, ਜਿਵੇਂ ਕਿ ਮੰਨ ਲਓ ਇੰਪੋਰਟਡ ਵੈਜੀਟੇਬਲ ਰੈੱਡ ਯੈਲੋ ਜਾਂ ਮੰਨ ਲਓ ਰੈੱਡ ਗੈਬਜ ਜਿਹੜੀ ਹੋ ਗਈ ਸਰ, ਇਹ ਵੀ ਇਹਦੇ ਵਿੱਚ ਯੂਜ਼ ਹੁੰਦੀ ਸਰ ਜਿਹੜਾ। ਵੈਸੇ ਜਿਹੜਾ ਬੰਦਾ ਕਹਿੰਦਾ ਵੀ ਮੈਨੂੰ ਸਬਜ਼ੀਆਂ ਪਸੰਦ ਨਹੀਂ ਆ, ਉਹਦੇ ਵਿੱਚ ਸਰ ਹਰ ਇੱਕ ਚੀਜ਼ ਆਏਗੀ, ਮੰਨ ਲਓ ਵੀ ਵੈਜੀਟੇਬਲ ਵੀ ਆਏਗੀ। ਅਸਲ ਦੇ ਵਿੱਚ ਸਰ ਇਹ ਹੈਗੀ ਜੇ ਕੋਈ ਬਾਹਰ ਦਾ ਬੰਦਾ ਆਉਂਦਾ ਤਾਂ ਉਹਦੇ ਵਾਸਤੇ ਫੋਰਨ ਡਿਸ਼ ਹੈਗੀ ਜੇ, ਇੱਥੋਂ ਦੇ ਬੰਦੇ ਵਾਸਤੇ ਦਾਰਾ ਸਿੰਘ ਗਾਮਾ ਪਹਿਲਵਾਨੀ ਵਾਲੀ ਖੁਰਾਕ ਜੇ ਭਾਜੀ ਯਾਰ। ਹਾਂਜੀ, ਅਤੇ ਉਸੇ ਵਾਸਤੇ ਸਰ ਬੱਚਿਆਂ ਦੇ ਟੇਸਟ ਵਾਸਤੇ ਨਾ ਥੋੜ੍ਹਾ ਜਿਹਾ ਜਿਵੇਂ ਮੰਨ ਲਓ ਵੀ ਮੁਰੱਬਾ ਵੀ 2 ਤਰ੍ਹਾਂ ਦਾ 3 ਤਰ੍ਹਾਂ ਦਾ ਸਰ ਆਪਣੇ ਕੋਲ, ਜਿੱਦਾਂ ਮੰਨ ਲਓ ਵੀ ਇੱਕ ਤਾਂ ਸਿੰਪਲ ਕੋਈ ਸ਼ੂਗਰ ਪੇਸ਼ੈਂਟ ਆਉਂਦਾ ਜਾਂ ਮੰਨ ਲਓ ਕੋਈ ਵੈਸੇ ਕੋਈ ਬੰਦਾ ਆਉਂਦਾ ਜਿਹਨੂੰ ਮਿੱਠਾ ਨਹੀਂ ਪਸੰਦ, ਉਹਦੇ ਵਾਸਤੇ ਸਿੰਪਲ ਔਲਾ ਵੀ ਬੋਇਲ ਕੀਤਾ ਹੁੰਦਾ ਸਰ। ਅਤੇ ਬੱਚਿਆਂ ਵਾਸਤੇ ਜਿਵੇਂ ਮੰਨ ਲਓ ਅੱਜ ਕੱਲ੍ਹ ਬੱਚੇ ਸੈਲਡ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਖਾਂਦੇ ਹੈਲਦੀ, ਉਹਨਾਂ ਵਾਸਤੇ ਸਰ ਮੁਰੱਬਾ 2 ਤਰ੍ਹਾਂ ਦਾ ਐਡ ਆ ਜਾਂਦਾ, ਔਲਾ ਕੈਂਡੀ ਜਾਂ ਜਿਵੇਂ ਚੈਰੀ ਮੁਰੱਬਾ ਸਰ, ਅਤੇ ਬਾਕੀ ਸਰ ਡਰਾਈ ਫਰੂਟ ਵਗੈਰਾ ਮਿਕਸ ਕਰਕੇ ਸਰ ਬਹੁਤ ਵਧੀਆ ਇੱਕ ਐਟਮ ਸਰ, ਮੈਂ ਕਹਿ ਨਹੀਂ ਸਕਦਾ ਇਹਦੇ ਵਿੱਚ ਜਿੱਦਾਂ ਦੀਆਂ ਇਹਦੇ 'ਚ ਐਟਮਾਂ, ਬਾਕੀ 3 ਤਰ੍ਹਾਂ ਦੇ ਸਪਰਾਊਟ ਆ ਜਾਂਦੇ ਜੇ ਟੋਟਲ ਜੇ ਜਾਣੀਏ ਤਾਂ ਸਰ ਇਹਦੇ 'ਚ 18 ਜਾਂ 20+ ਐਟਮਾਂ ਪੈ ਜਾਂਦੀਆਂ ਸਰ ਜਿਹੜਾ ਜੀ। ਹਾਂਜੀ, ਡਰਾਈ ਫਰੂਟ ਕਿਹੜਾ ਕਿਹੜਾ ਪਾਉਂਦੇ ਹੋ? ਡਰਾਈ ਫਰੂਟ ਸਰ ਆਪਣੇ ਕੋਲ ਫਿਲਹਾਲ ਦੀ ਘੜੀ 2 ਤਰ੍ਹਾਂ ਦਾ ਆ ਰਿਹਾ ਜੇ, ਬਾਕੀ ਆ 10-15 ਦਿਨ 'ਚ ਮੌਸਮ ਹੁੰਦਾ ਅਤੇ ਉਹਦੇ ਵਿੱਚ ਥੋੜ੍ਹਾ ਸਪੈਸ਼ਲ ਆਪਣੇ ਕੋਲ ਸੈਲਡ ਹੋਏਗਾ, ਜਿਹੜਾ ਮੰਨ ਲਓ ਵੀ ਜਿਹੜਾ ਬੰਦੇ ਦੇ ਮਾਇੰਡ 'ਚ ਵੀ ਨਹੀਂ ਹੋਏਗਾ ਵੀ ਇਹੋ ਜਿਹਾ ਸੈਲਡ ਵੀ ਯਾਰ ਰੇਹੜੀ ਵਾਲੇ ਵੇਚ ਰਹੇ ਸਰ, ਉਹ ਸਰਦੀ ਵਾਸਤੇ ਸਪੈਸ਼ਲ ਹੋਏਗਾ ਸਰ, ਖਾਸ ਕਰਕੇ ਚਲੋ ਨੋਰਮਲ ਬੰਦਾ ਤਾਂ ਹੈ ਹੀ ਆ ਸਰ, ਮੈਰਿਡ ਬੰਦਿਆਂ ਵਾਸਤੇ ਇਸਦਾ ਸਪੈਸ਼ਲ ਹੀ ਸਰ ਜਿਹੜਾ। ਹਾਂਜੀ ਹਾਂਜੀ। ਅੱਛਾ ਭਾਅ ਜੀ, ਕਈ ਲੋਕ ਦੇਖੀਦਾ ਕਿ ਸਿਰਫ ਸ਼ੋਸ਼ੇਬਾਜ਼ੀ ਕਰਦੇ ਨੇ ਸਿਰਫ ਦਿਖਾਉਣ ਵਾਸਤੇ? ਨਹੀਂ ਸਰ, ਸ਼ੋਸ਼ੇਬਾਜ਼ੀ ਨਹੀਂ ਜਸਤੇ ਸਰ, ਮੈਂ ਕੋਈ ਸਵਾਦ ਨਹੀਂ ਵੇਚ ਰਿਹਾ, ਮੈਂ ਵੇਚ ਰਿਹਾ ਇੱਕ ਹਿਸਾਬ ਦੀ ਸਿਹਤ ਜਿਹਨੂੰ ਕਹਿ ਲਓ ਜਾਂ ਮੈਡੀਸਨ ਕਹਿ ਲਓ ਜਾਂ ਖੁਰਾਕ ਕਹਿ ਲਓ ਜਿਹਨੂੰ ਪੰਜਾਬੀ ਦੇ ਵਿੱਚ ਕਹਿ ਲਓ, ਵੀ ਕੋਈ
ਟੇਸਟ ਦਾ ਜਿਹਨੂੰ ਪਤਾ ਵੀ ਇਹ ਚੀਜ਼ ਦਾ ਉਹ ਬੰਦਾ ਸਰ ਦੂਰੋਂ ਚੱਲ ਕੇ ਵੀ ਆਏਗਾ ਸਵੇਰਾ। ਇੱਕ ਵਾਰੀ ਪ੍ਰਾਈਸ ਜਿਹੜਾ ਸਾਡੇ ਦਰਸ਼ਕਾਂ ਦੱਸ ਦਿਓ ਵੀ ਪ੍ਰਾਈਸ ਇਹਦਾ ਕੀ ਤੁਸੀਂ ਕਿੰਨਾ ਕੁ ਰੱਖਿਆ? ਮੈਂ ਤੁਹਾਨੂੰ ਸਿੰਪਲੀ ਦੱਸ ਸਕਦਾ ਵੀ ਜਿਵੇਂ ਮੰਨ ਲਓ ਮੇਰੇ ਕੋਲ ਫੁੱਲ ਔਰ ਹਾਫ ਦਾ ਆਇਂਦਾ ਸਵੇਰਾ ਵੀ ਇਹ ਸਰ ਹਾਫ ਆਇਂਦਾ ਆਪਣਾ ਜੀ ਗਲਾਸ ਦੇ ਵਿੱਚ ਇਹਦੇ 'ਚ 80 ਰੁਪੀਜ਼ ਆਇਂਦਾ ਰੇਟ, ਇਹ ਫੁੱਲ ਆਇਂਦਾ ਸਵੇਰਾ 120 ਆਇਂਦਾ ਜੀ। ਹਾਂਜੀ ਬਿਲਕੁਲ, ਤੁਸੀਂ ਦੇਖਿਆ ਕਿ ਰੇਟ ਵੀ ਜਿਹੜਾ ਬਿਲਕੁਲ ਵਾਜਬ ਰੱਖਿਆ ਗਿਆ ਔਰ ਫਰੂਟ ਜਿਹੜਾ 18 ਤੋਂ 20 ਕਿਸਮ ਦੀਆਂ ਸਬਜ਼ੀਆਂ ਅਤੇ ਫਰੂਟ ਇਹਦੇ ਵਿੱਚ ਮਿਕਸ ਕੀਤਾ ਜਾਂਦਾ। ਉਸ ਦੇ ਨਾਲ ਹੀ ਜੇਕਰ ਗੱਲ ਕਰਾਂ ਤਾਂ ਡਰਾਈ ਫਰੂਟ ਜਿਹੜਾ ਉਹ ਵਰਤਿਆ ਜਾਂਦਾ ਜਿਸ ਦੇ ਵਿੱਚ ਬਦਾਮ ਜਾਂ ਹੋਰ ਕਿਸਮਿਸ ਵਗੈਰਾ ਜੀ ਜਿਹੜੀ ਚੀਜ਼ ਦੀ ਹੈ ਉਹ ਵਰਤੋਂ ਕੀਤੀ ਜਾਂਦੀ ਹੈ। ਆਪਣੇ ਆਪ ਦੇ ਵਿੱਚ ਵੇਖਿਆ ਜਾਵੇ ਤਾਂ ਸਾਰਾ ਹੀ ਔਰਗੈਨਿਕ ਹੈ, ਕਿਸੇ ਤਰ੍ਹਾਂ ਦੀ ਕੋਈ ਸੌਸ ਜਾਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਚਟਨੀ ਵਗੈਰਾ ਉਹ ਨਹੀਂ ਵਰਤੀ ਜਾਂਦੀ। ਅੱਛਾ, ਲਾਸਟ ਵਿੱਚ ਇਹ ਦੱਸ ਦਿਓ ਕਿ ਜਿਵੇਂ ਜਿਹੜੇ ਮੁੰਡੇ ਜਿੰਮ 'ਤੇ ਤੁਹਾਡੇ ਕੋਲ ਆਉਂਦੇ, ਜ਼ਿਆਦਾ ਜਿੰਮ ਕਰਦੇ ਮੁੰਡੇ ਉਹ ਆਉਂਦੇ ਨੇ ਔਰ ਜਿੰਮ ਦੇ ਵਿੱਚ ਅਕਸਰ ਹੀ ਪ੍ਰੋਟੀਨ ਦੇ ਡੱਬੇ ਜਿਹੜੇ ਮਿਲਦੇ ਨੇ, ਉਹਨਾਂ ਦੇ ਵਿੱਚ ਅਤੇ ਇਸ ਡਾਈਟ ਦੇ ਵਿੱਚ ਕਿੰਨਾ ਕੁ ਫਰਕ ਆ? ਸਰ ਜ਼ਮੀਨ ਅਸਮਾਨ ਦਾ ਫਰਕ ਕਹਿ ਲਓ, ਜਾਂ ਜਿਵੇਂ ਕਈ ਮਿਡਲ ਕਲਾਸ ਬੰਦੇ ਹੁੰਦੇ ਜਿਹੜੇ ਮੰਨ ਲਓ ਰੂਟੀਨ ਵਾਈਜ਼ ਪ੍ਰੋਟੀਨ ਨਹੀਂ ਲੈ ਸਕਦੇ ਜਾਂ ਕਰਟੇਨ ਜਾਂ ਕੋਈ ਮਹਿੰਗੀ ਇਹੋ ਜਿਹਾ ਪ੍ਰੋਡਕਟ ਨਹੀਂ ਲੈ ਸਕਦੇ, ਉਹਨਾਂ ਵਾਸਤੇ ਸਰ ਲਾਈਵ ਪ੍ਰੋਟੀਨ ਹੈਗਾ ਮੰਨ ਲਓ। ਜਾਂ ਜਿਹੜੇ ਬੰਦੇ ਚਾਹੁੰਦੇ ਨੇ ਵੀ ਅਸੀਂ ਦੇਸੀ ਸਟਾਈਲ ਦੇ ਨਾਲ ਵੀ ਆਪਣਾ ਸਰੀਰ ਫਿੱਟ ਰੱਖਣਾ ਚਾਹੁੰਦੇ, ਗੁੰਦਮਾ ਸਰੀਰ ਕਹਿ ਲਓ ਜਾਂ ਵੀ ਜਿਹੜਾ ਮਤਲਬ ਕਿ ਸਰੀਰ ਢਲੇ ਨਾ ਵੀ ਫਿੱਟ ਜਿਹੜਾ ਮੰਨ ਲਓ ਵੀ ਗੁੱਗੂ ਗਿੱਲ ਵਰਗਾ ਪੰਜਾਬੀ 'ਚ ਆਪਾਂ ਗੱਲ ਕਰੀਏ ਵੀ ਲੌਂਗ ਟਾਈਮ ਜਿੰਨੇ ਬੰਦੇ ਨੇ ਚੱਲਣਾ ਔਰ ਨੈਚੁਰਲ ਡਾਇਟ ਜਿਹੜੀ ਹੁੰਦੀ ਹੈ ਸਰ ਉਹ ਫਿਰ ਉਹਨਾਂ ਵਾਸਤੇ ਬੈਸਟ ਮੰਨੀ ਜਾਂਦੀ ਸਰ ਯਾਰ। ਬਲਕਿ ਜਿਹੜੇ ਮੁੰਡੇ ਜਿੰਮ ਕਰਦੇ ਨੇ ਉਹਨਾਂ ਵਾਸਤੇ ਇਹ ਬਿਲਕੁਲ ਸਹੀ ਸਰ, ਜਿੰਮ ਵਾਲਿਆਂ ਵਾਸਤੇ ਤਾਂ ਹੈ ਹੀ ਹੈ, ਖਾਸ ਕਰ ਜਿਹੜੇ ਬੱਚੇ ਸਟੱਡੀ ਕਰਦੇ ਜਿਹੜੇ ਕਹਿੰਦੇ ਵੀ ਜਿਹੜਾ ਸਟੱਡੀ 'ਚ ਦਿਲ ਨਹੀਂ ਲੱਗਦਾ ਜਾਂ ਸਟੱਡੀ ਕਰਨ ਨੂੰ ਦੇ ਲਓ ਆਲਮੋਸਟ ਸਾਰੇ ਕਹਿੰਦੇ ਬਹਾਨਾ ਬਣਾਉਂਦੇ ਵੀ ਨਹੀਂ ਕਰਦਾ, ਜਾਂ ਖਾਸ ਕਰ ਜਿਹੜੇ ਉਹਨਾਂ ਵਾਸਤੇ ਜਿਹੜੇ ਕਹਿੰਦੇ ਵੀ ਮੇਰੀ ਸਿਰ ਪੀੜ ਹੁੰਦੀ ਆ ਜਾਂ ਦਰਦ ਆ ਜਾਂ ਵੀਕਨੈਸ ਵਗੈਰਾ ਇਹ ਉਹ, ਉਹਨਾਂ ਵਾਸਤੇ ਸਰ ਰਾਮਬਾਨ ਕਹਿ ਲਓ ਮੇਰਾ ਵੀ ਸਭ ਤੋਂ ਬੈਸਟ ਚੀਜ਼ ਆ ਸਰ, ਖਾਸ ਕਰ ਬੱਚਿਆਂ ਵਾਸਤੇ ਜਿਹੜੇ ਕਹਿੰਦੇ ਵੀ ਬੋਡੀ 'ਚ ਵੀਕ ਆ ਜਾਂ ਪੀਲੀਆ ਕਿਸੇ ਨੂੰ ਕਹਿ ਲਓ ਜਾਂ ਕੋਈ ਬਿਮਾਰੀ ਤੋਂ ਉੱਠਿਆ ਜਾਂ ਮੰਨ ਲਓ ਸਿਹਤ ਨਹੀਂ ਬਣਦੀ ਜਿੰਨਾ ਜਾਂ ਵੇਟ ਨਹੀਂ ਗੇਨ ਹੁੰਦਾ ਸਰ, ਸਪੈਸ਼ਲੀ ਸਰ ਮੈਂ ਗਰੰਟੀ ਦਿੰਦਾ ਵੀ ਸਰ 40 ਦਿਨ ਬੰਦਾ ਖਾ ਲੇ ਵੇਟ ਜਿਹੜਾ ਕਹਿੰਦਾ ਗੇਨ ਨਹੀਂ ਹੁੰਦਾ ਮੈਂ ਕਰਕੇ ਦਿਖਾਵਾਂਗਾ ਵੇਟ ਗੇਨ ਜੀ। ਹਾਂਜੀ, ਲਾਸਟ ਸਵਾਲ ਆ ਕਿ ਇਹ ਕਈਆਂ ਥਾਵਾਂ ਦੇ ਉੱਪਰ ਜਿਹੜਾ ਚਿਕਨ ਸੈਲਡ ਵੇਚਿਆ ਜਾਂਦਾ ਜਿਹੜਾ ਮਾਸਾਹਾਰੀ ਸੈਲਡ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ ਵੇਖਿਆ ਜਾਏ ਕੋਈ ਲੋਕ ਕਹਿੰਦੇ ਨੇ ਕਿ ਉਹ ਜ਼ਿਆਦਾ ਤਾਕਤਵਰ ਹੁੰਦਾ, ਉਹ ਜ਼ਿਆਦਾ ਮਤਲਬ ਕਿ ਬੋਡੀ ਵਾਸਤੇ ਪਰਫੈਕਟ ਹੁੰਦਾ, ਉਹਦੇ ਵਿੱਚ ਅਤੇ ਇਹਦੇ ਵਿੱਚ ਕੀ ਫਰਕ ਮੰਨਦੇ ਹੋ ਤੁਸੀਂ? ਕੋਈ ਹੈ ਫਰਕ ਇਹ ਜ਼ਿਆਦਾ ਪਰਫੈਕਟ ਹੈ ਉਹ ਜ਼ਿਆਦਾ ਪਰਫੈਕਟ ਹੁੰਦਾ? ਸਰ ਇਹ ਤਾਂ ਸਰ ਮੇਰੇ ਹਿਸਾਬ ਦੇ ਨਾਲ ਤਾਂ ਵੈਜੀਟੇਰੀਅਨ ਜ਼ਿਆਦਾ ਪਰਫੈਕਟ ਹੁੰਦਾ, ਬਾਕੀ ਸਰ ਆਪਣਾ ਆਪਣਾ ਟੇਸਟ ਹੁੰਦਾ ਹਰ ਇੱਕ ਦਾ, ਮੈਂ ਨਹੀਂ ਕਹਿੰਦਾ ਵੀ ਨੌਨ ਵੈਜ ਮਾੜਾ ਜਾਂ ਕਿੱਦਾਂ, ਹਰ ਇੱਕ ਦਾ ਆਪਣਾ ਆਪਣਾ ਟੇਸਟ, ਗੱਲ ਕਾ ਇਹ ਆਉਂਦੀ ਵੀ ਸਰ ਜੇ ਆਪਾਂ ਘੋੜੇ ਦੀ ਗੱਲ ਕਰੀਏ ਤਾਂ ਉਹ ਤਾਂ ਸਿੰਪਲ ਘਾਹ ਹੀ ਖਾਂਦਾ ਜੇ, ਅਤੇ ਉਹਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਕਦੀ ਬੁੱਢਾ ਹੀ ਨਹੀਂ ਹੁੰਦਾ। ਮੰਨ ਲਓ ਗੱਲ ਇਹ ਆ ਵੀ ਜਿਹੜੀ ਸਿੰਪਲ ਜਾਂ ਵੈਜੀਟੇਰੀਅਨ ਡਾਇਟ ਆ ਨਾ ਸਰ, ਉਹਦੇ ਵਿੱਚ ਵੀ ਬਹੁਤ ਕੁਛ ਹੈਗਾ ਵੀ ਜ਼ਰੂਰੀ ਇਕੱਲਾ ਸਾਨੂੰ ਇਹ ਨਹੀਂ ਵੀ ਨੌਨ ਵੈਜ ਵਿੱਚ ਹੀ ਇਹ ਕੁਛ ਮਿਲੇਗਾ, ਨੌਨ ਵੈਜ 'ਚ ਵੀ ਸਰ ਅੱਜ ਕੱਲ੍ਹ ਤੁਹਾਨੂੰ ਮੈਂ ਦੱਸਾਂ ਵੀ ਨੌਨ ਵੈਜ ਨਾਂ ਦਾ ਹੀ ਆਇੰਦਾ, ਜਿਵੇਂ ਮੰਨ ਲਓ ਬੋਇਲਰ ਜਿਹੜਾ ਮੁਰਗਾ ਉਹਦੇ ਬੋਇਲਰ 'ਤੇ ਸਿਰਫ ਕੋਈ ਇਹ ਚੀਜ਼ ਨਹੀਂ, ਆਹਦੇ ਦੇਸੀ ਘਰ ਦਾ ਕੋਈ ਚੀਜ਼ ਹੋਵੇ ਉਹਦੇ ਨਾਲ ਦੀ ਰੀਸ ਨਹੀਂ ਸਰ। ਬਾਕੀ ਮੇਰੀ ਆਹੀ ਡਿਵਾਈਸ ਹੈ ਕਿਸੇ ਦਾ ਵਰਤ ਹੈ ਮੰਨ ਲਓ ਜਾਂ ਕਿਸੇ ਦਾ ਮੈਡੀਸਨ ਜਾਂ ਕੋਈ ਵੈਜੀਟੇਰੀਅਨ ਬੰਦਾ ਜਾਂ ਕੋਈ ਵੀ ਸਰ ਉਹਦੇ ਵਾਸਤੇ ਤਾਂ ਚਲੋ ਹੈ, ਨੌਨ ਵੈਜ ਬੰਦਾ ਵੀ ਜਿਹੜਾ ਕਹਿੰਦਾ ਨਾ ਵੀ ਮੈਂ ਯਾਰ ਨੌਨ ਵੈਜ ਛੱਡਦਾ ਜਾਂ ਨੌਨ ਵੈਜ ਨਹੀਂ ਖਾਣਾ ਚਾਹੁੰਦਾ, ਇਹਦੀ ਸਰ ਮੈਂ ਗਰੰਟੀ ਦਿੰਦਾ ਵੀ ਨੌਨ ਵੈਜ ਦੀ ਕਸਰ ਵੀ ਇਹਦੇ 'ਚ ਪੂਰੀ ਹੋ ਜਾਏਗੀ ਸਰ ਜਰਾ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਨੌਜਵਾਨ ਜਿਸ ਦੇ ਨਾਲ ਗੱਲਬਾਤ ਸੀ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਰੇਹੜੀ ਜਿਹੜੀ ਲਾਰੈਂਸ ਰੋਡ ਦੇ ਉੱਤੇ ਜਿਹੜੀ ਆ ਸਜਾਈ ਗਈ ਹੈ। ਉਸ ਤੋਂ ਬਾਅਦ ਜੇ ਗੱਲ ਕਰਾਂ ਤਾਂ ਗੱਲਬਾਤ ਕੀਤੀ ਹੈ, ਜਿਵੇਂ ਭਾਈ ਨੇ ਦੱਸਿਆ ਕਿ ਇਹ ਜਿਹੜਾ ਸੈਲਡ ਆ ਨੌਨ ਵੈਜ ਤੋਂ ਕਿਤੇ ਜ਼ਿਆਦਾ ਤਾਕਤਵਰ ਆ, ਔਰ ਦਾਅਵਾ ਕਰਦੇ ਨੇ ਕਿ ਦਾਰਾ ਸਿੰਘ ਦੀ ਤਾਕਤ ਜਿਹੜੀ ਇਸ ਦੇ ਵਿੱਚ ਆ ਜਾਂਦੀ ਹੈ। 18 ਤੋਂ 20 ਕਿਸਮ ਦੀਆਂ ਸਬਜ਼ੀਆਂ ਅਤੇ ਫਰੂਟ ਜਿਹੜਾ ਇਸ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ, ਇਸ ਤੋਂ ਇਲਾਵਾ ਮਲਾਈ ਕਾਜੂ ਅਤੇ ਜਿਹੜੀ ਕਿਸ਼ਮਿਸ਼ ਆ ਉਸਦਾ ਇਸਤੇਮਾਲ ਹੁੰਦਾ, ਅਤੇ ਹੋਰ ਕਈ ਸਬਜ਼ੀਆਂ ਜਿਹੜੀਆਂ ਮਹਿੰਗੀਆਂ ਨੇ ਉਹ ਵੀ ਜਿਹੜੀਆਂ ਇਸ ਦੇ ਵਿੱਚ ਇਸਤੇਮਾਲ ਕੀਤੀਆਂ। ਜ਼ਿਆਦਾਤਰ ਜਿੰਮ ਵਾਲੇ ਮੁੰਡੇ ਇਸ ਨੂੰ ਇਸਤੇਮਾਲ ਕਰਦੇ ਨੇ, ਪਰ ਜੇ ਆਮ ਇਨਸਾਨ ਨੋਰਮਲ ਇਨਸਾਨ ਵੀ ਇਸਦਾ ਸੇਵਨ ਕਰਦਾ ਤਾਂ ਆਪਣਾ ਭਾਰ ਵੀ ਗੇਨ ਕਰ ਸਕਦਾ, ਅਤੇ ਇਸ ਦੇ ਨਾਲ ਜੇਕਰ ਗੱਲ ਕਰਾਂ ਤਾਂ ਸਿਹਤ ਜਿਹੜੀ ਆ ਉਸਦੀ ਚੰਗੀ ਹੋ ਸਕਦੀ ਹੈ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਜਦ ਆਪਾਂ ਕਿਸੇ ਹੋਰ ਜਿਹੜਾ ਉਹ ਸਲਾਦ ਵਗੈਰਾ ਖਰੀਦਦੇ ਹਾਂ ਤਾਂ ਉੱਥੇ ਕਈ ਤਰ੍ਹਾਂ ਦੀਆਂ ਮਿਊਨਿਕ ਕਈ ਤਰ੍ਹਾਂ ਦੀਆਂ ਸੌਸਸ ਜਿਹੜੀਆਂ ਨੇ ਉਹ ਜਿਹੜੀਆਂ ਉਹ ਵਰਤੀਆਂ ਜਾਂਦੀਆਂ ਨੇ, ਪਰ ਇੱਥੇ ਸਿਰਫ ਉਹੀ ਤੁਹਾਨੂੰ ਮਿਲਣਾ ਜੋ ਜ਼ਮੀਨ ਦੇ ਵਿੱਚੋਂ ਉੱਕੇ ਨਿਕਲਣਾ ਔਰ ਸਿਰਫ ਕਾਲਾ ਨਮਕ ਜਿਹੜਾ ਉੱਤੇ ਪਾਇਆ ਜਾਂਦਾ। ਆਪਣੇ ਆਪ ਦੇ ਵਿੱਚ ਵੇਖਿਆ ਜਾਵੇ ਤਾਂ ਇੱਕ ਬਹੁਤ ਵੱਡਾ ਉਪਰਾਲਾ, ਔਰ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ, ਮੇਰੀ ਉਹਨਾਂ ਨੌਜਵਾਨਾਂ ਨੂੰ ਅਪੀਲ ਹੈ ਕਿ ਤੁਸੀਂ ਵੀ ਜਿਹੜਾ ਇਸ ਜਗ੍ਹਾ 'ਤੇ ਆ ਕੇ ਇਸ ਡਾਇਟ ਨੂੰ ਜਿਹੜਾ ਅਪਣਾਓ ਔਰ ਤੁਸੀਂ ਉਹ ਜਿਹੜਾ ਨਸ਼ੇ ਕਰਕੇ ਤੁਸੀਂ ਸਮਝਦੇ ਹੋ ਤੁਹਾਡਾ ਸਰੀਰ ਜਿਹੜਾ ਚਸਤ ਪੁਸਤ ਹੋ ਜਾਂਦਾ, ਤੁਸੀਂ ਉਹ ਚੀਜ਼ ਨੂੰ ਭੁੱਲ ਜਾਓਗੇ ਤਾਂ ਉਹ ਚੀਜ਼ ਦੇ ਨਾਲ ਜੁੜ ਕੇ ਤੁਸੀਂ ਆਪਣਾ ਸਰੀਰ ਜਿਹੜਾ ਹੋਰ ਵੀ ਲੋਹੇ ਵਰਗਾ ਜਿਹੜਾ ਬਣਾ ਸਕੋਗੇ। ਸਰਵਨ ਸਿੰਘ ਦਾਵਾ, ਸਪੋਕਸਮੈਨ ਟੀਵੀ ਲਈ, ਕੈਮਰਾਮੈਨ ਸਾਥੀ ਦੀਪਕ ਬਜਾਏ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।